ਪਾਪਾ ਕੀ ਹਾਲ ਹੈ ਪ੍ਰਗਤੀ ਕਿੱਥੇ ਤੱਕ ਪੁੱਜਿਆ ਤੇਰਾ ਮੈਡੀਕਲ ਕਾਲਜ ਦਾ ਟੂਰ ਇੱਕ ਬਹੁਤ ਹੀ ਖਾਸ ਮੋੜ ਤੇ ਪਾਪਾ ਫਖਰ ਹੋ ਰਿਹਾ ਪਾਪਾ ਇਹਨਾਂ ਛੋਟੇ ਸ਼ਹਿਰਾਂ ਤੇ ਪਿੰਡਾਂ ਵਿੱਚ ਸਿਹਤ ਸੇਵਾਵਾਂ ਦੀ ਤਰੱਕੀ ਨੂੰ ਵੇਖ ਕੇ ਤੇਜ਼ੀ ਨਾਲ ਫੈਲਦੇ ਸਵਾਸਥ ਕੇਂਦਰ ਬਿਹਤਰ ਸੇਵਾਵਾਂ ਸੰਤ ਡਾਕਟਰਸ ਨਰਸਾਂ ਨੌਜਵਾਨਾਂ ਜਵਾਕਾਂ ਦੀ ਦੇਖ ਰੇਖ ਜ਼ਚਗੀ ਲਈ ਹਸਪਤਾਲਾਂ ਦਾ ਵੱਡਾ ਤਜੁਰਬਾ ਯੂ ਨੋ ਪਾਪਾ ਇਹ ਵੇਖ ਕੇ ਆਈ ਫੀਲ ਪ੍ਰਾਊਡ ਟੂ ਬੀ ਐਨ ਇੰਡੀਅਨ ਪਿਆਰੇ ਦਰਸ਼ਕੋ ਮੈਂ ਅਵਤਾਰ ਸਿੰਘ ਗੋਬਿੰਦਪੁਰੀ ਪ੍ਰੋਗਰਾਮ ਸਵਸਥ ਭਾਰਤ ਵਿੱਚ ਆਪ ਸਭ ਦਾ ਸਵਾਗਤ ਕਰਦਾ ਹਾਂ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ ਉਹ ਹੈ ਪਰਿਵਾਰ ਨਿਯੋਜਨ ਇਹ ਸਮੁੱਚਾ ਪ੍ਰੋਗਰਾਮ ਭਾਰਤ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ ਇਸ ਸੰਬੰਧੀ ਜਾਣਕਾਰੀ ਇਕੱਠੀ ਕਰਨ ਦੇ ਲਈ ਆਓ ਚੱਲਦੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਿਵਲ ਹਸਪਤਾਲ ਨਵਾਂ ਸ਼ਹਿਰ ਵਿਖੇ ਭਾਰਤ ਸਰਕਾਰ ਵੱਲੋਂ ਵੱਖ ਵੱਖ ਸੂਬਿਆਂ ਵਿੱਚ ਕਈ ਪ੍ਰਕਾਰ ਦੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ ਇਸੇ ਲੜੀ ਤਹਿਤ ਸਿਹਤ ਸੰਬੰਧੀ ਵੀ ਕਈ ਪ੍ਰਕਾਰ ਦੀਆਂ ਸਕੀਮਾਂ ਭਾਰਤ ਸਰਕਾਰ ਵੱਲੋਂ ਚਲਾਈਆਂ ਗਈਆਂ ਹਨ ਪੰਜਾਬ ਵਿੱਚ ਵੀ ਇਹ ਸਕੀਮਾਂ ਸਰਕਾਰੀ ਹਸਪਤਾਲਾਂ ਵਿੱਚ ਵੱਡੇ ਪੱਧਰ ਤੇ ਚੱਲ ਰਹੀਆਂ ਹਨ ਤੇ ਲੋੜਵੰਦਾਂ ਨੂੰ ਲਾਭ ਮਿਲ ਰਿਹਾ ਹੈ ਇਹ ਸਕੀਮਾਂ ਸਿਵਲ ਹਸਪਤਾਲ ਨਵਾਂ ਸ਼ਹਿਰ ਵਿੱਚ ਵੀ ਵੱਡੇ ਪੱਧਰ ਤੇ ਚਲਾ ਕੇ ਲੋਕਾਂ ਨੂੰ ਲਾਭ ਦਿੱਤਾ ਜਾ ਰਿਹਾ ਹੈ ਤੇ ਆਓ ਜਾਣਦੇ ਹਾਂ ਕਿ ਕਿਸ ਕਿਸ ਤਰ੍ਹਾਂ ਦੀਆਂ ਸਕੀਮਾਂ ਇੱਥੇ ਚੱਲ ਰਹੀਆਂ ਹਨ ਡਾਕਟਰ ਧਰਮਪਾਲ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਸਾਡੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਕਿ ਪਰਿਵਾਰ ਨਿਯੋਜਨ ਦੇ ਪ੍ਰੋਗਰਾਮ ਜਾਂ ਸਕੀਮਾਂ ਜੋ ਚੱਲ ਰਹੀਆਂ ਨੇ ਉਹਨਾਂ ਨੂੰ ਇਸ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਨੇਪਰੇ ਚੜ੍ਹਨ ਲਈ ਤੁਸੀਂ ਵਿਸ਼ੇਸ਼ ਉਪਰਾਲੇ ਕੀ ਕਰ ਰਹੇ ਹੋ ਔਰ ਇਹ ਸਕੀਮ ਅੱਜ ਕਿੱਥੇ ਖੜੀ ਹੈ ਸ਼ੁਕਰੀਆ ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਪਰਿਵਾਰ ਨਿਯੋਜਨ ਜਾਂ ਫੈਮਿਲੀ ਵੈਲਫੇਅਰ ਪ੍ਰੋਗਰਾਮ ਜਿਹੜਾ ਚੱਲਦਾ ਆ ਇਹਦੇ ਵਿੱਚ ਦੋ ਤਰ੍ਹਾਂ ਦੇ ਮੈਥਡ ਹੁੰਦੇ ਆ ਇੱਕ ਤਾਂ ਹੈਗਾ ਕਿ ਪਰਮਾਨੈਂਟ ਮੈਥਡ ਇੱਕ ਹੁੰਦੇ ਆ ਟੈਂਪਰੇਰੀ ਮੈਥਡ ਪਰਮਾਨੈਂਟ ਮੈਥਡ ਦੇ ਵਿੱਚ ਸਾਡੇ ਜਿੱਦਾਂ ਕਿ ਔਰਤਾਂ ਦੇ ਵਿੱਚ ਨਲਬੰਦੀ ਅਤੇ ਮਰਦਾਂ ਦੇ ਵਿੱਚ ਨਸਬੰਦੀ ਜਿਹੜੀ ਆ ਨਲਬੰਦੀ ਨਸਬੰਦੀ ਦੇ ਓਪਰੇਸ਼ਨ ਜਿਹੜੇ ਆ ਉਹ ਕੀਤੇ ਜਾਂਦੇ ਆ ਇਹ ਬਹੁਤ ਹੀ ਸਫਲ ਓਪਰੇਸ਼ਨ ਹੈਗੇ ਆ ਮਰਦਾਂ ਦੇ ਵਿੱਚ ਜਿਹੜਾ ਐੱਨ ਐੱਸ ਪੀ ਨੋਨ ਸਕੈਲਪਲ ਵੈਸੈਕਟਮੀ ਜਿਹਨੂੰ ਕਿ ਚੀਰਾ ਰਹਿਤ ਅਸੀਂ ਕਹਿੰਦੇ ਹਾਂ ਉਹ ਕੀਤਾ ਜਾਂਦਾ ਆ ਜਿਹੜਾ ਕਿ ਸਿਰਫ 10-15 ਮਿੰਟ ਦਾ ਪ੍ਰੋਸੀਜਰ ਹੈਗਾ ਆ ਅਤੇ ਇਹਦੇ ਨਾਲ ਉਸੇ ਦਿਨ ਹੀ ਉਸੇ ਟਾਈਮ ਹੀ ਜਿਹੜਾ ਬੈਨੀਫਿਸ਼ਰੀ ਆਪਣੇ ਘਰ ਚਲਾ ਜਾਂਦਾ ਅਤੇ ਇਹਦੇ ਤਹਿਤ ਇਹਨੂੰ 1100 ਰੁਪਇਆ ਦਿੱਤਾ ਜਾਂਦਾ ਹੈ ਉਹਨੂੰ ਇਨਸੈਂਟਿਵ ਵਜੋਂ ਅਤੇ ਜਿਹੜੀਆਂ ਔਰਤਾਂ ਦੇ ਵਿੱਚ ਓਪਰੇਸ਼ਨ ਕੀਤਾ ਜਾਂਦਾ ਆ ਉਹਦੇ ਵਿੱਚ ਉਹ ਮਿੰਨੀ ਲੈਪ ਜਾਂ ਜਿਹੜੇ ਆ ਲੈਪਰੋਸਕੋਪਿਕ ਮੈਥਡ ਦੇ ਨਾਲ ਕੀਤੇ ਜਾਂਦੇ ਆ ਅਤੇ ਉਹਦੇ ਵਿੱਚ ਵੀ ਇਨਸੈਂਟਿਵ ਹੈਗਾ ਆ ਜਿਹੜੀਆਂ ਬੀ ਪੀ ਐੱਲ ਫੈਮਿਲੀ ਨੇ ਅਤੇ ਦੂਸਰੀਆਂ ਫੈਮਿਲੀ ਨੂੰ ਉਹ ਅਲੱਗ ਅਲੱਗ ਇਨਸੈਂਟਿਵ ਹੈ ਜਿਹੜਾ ਬੀ ਪੀ ਐੱਲ ਫੈਮਿਲੀ ਨੂੰ 650 ਰੁਪਏ ਤੱਕ ਅਤੇ ਜਿਹੜੇ ਦੂਸਰੇ ਹੈਗੇ ਆ ਏ ਪੀ ਐੱਲ ਫੈਮਿਲੀ ਜਿਹੜੇ ਪਾਵਰਟੀ ਲਾਈਨ ਵਾਲੇ ਉਹਨਾਂ ਨੂੰ 250 ਰੁਪਏ ਤੱਕ ਇਨਸੈਂਟਿਵ ਦਿੱਤਾ ਜਾਂਦਾ ਹੈ ਪਲੱਸ ਨਾਲ ਉਹਨਾਂ ਨੂੰ ਜਿਹੜੀ ਥੋੜ੍ਹੇ ਦਿਨ ਵਾਸਤੇ 3 ਦਿਨਾਂ ਦੀ ਮੈਡੀਸਨ ਜਿਹੜੀ ਚਾਹੀਦੀ ਹੁੰਦੀ ਹੈ ਉਹ ਵੀ ਦਿੱਤੀ ਜਾਂਦੀ ਹੈ ਅਤੇ ਜਿਹੜੇ ਟੈਂਪਰੇਰੀ ਮੈਥਡ ਹੈਗੇ ਉਹਦੇ ਵਿੱਚ ਆਈ ਯੂ ਡੀ ਜੀ ਹੈਗੇ ਸਾਡੇ ਸੀ ਸੀ ਹੈਗੇ ਆ ਓਰਲ ਪਿਲਸ ਵਗੈਰਾ ਆ
ਇਹ ਦਿੱਤੀਆਂ ਜਾਂਦੀਆਂ, ਇਹ ਸਾਰੇ ਔਰਤਾਂ ਦੇ ਵਿੱਚ ਹੀ ਉਹਨਾਂ ਦੇ ਯੂਜ਼ ਕਰਨ ਲਈ ਦਿੱਤੀਆਂ ਜਾਂਦੀਆਂ, ਤਾਂ ਕਿ ਜਿਹੜੇ ਪਰਮਾਨੈਂਟ ਮੈਥਡ ਨਹੀਂ ਅਪਣਾਉਂਦੇ ਉਹਨਾਂ ਨੂੰ ਅਸੀਂ ਕੋਈ ਨਾ ਕੋਈ ਸਪੇਸਿੰਗ ਦਾ ਮੈਥਡ ਦੱਸੀਏ, ਤਾਂ ਜੋ ਉਹ ਕੋਈ ਨਾ ਕੋਈ ਮੈਥਡ ਅਡੋਪਟ ਕਰਕੇ ਜਿਹੜੀ ਵੱਧ ਰਹੀ ਹੈ ਆਬਾਦੀ, ਇਹਨੂੰ ਰੋਕਣ ਵਾਸਤੇ ਆਪਣਾ ਕੋਈ ਯੋਗਦਾਨ ਪਾ ਸਕਣ। ਅਤੇ ਇਹਦੇ ਤਹਿਤ ਹੀ ਸਾਡੇ ਜਿੱਦਾਂ ਹੁਣ ਅਸੀਂ ਜੂਨ ਤੱਕ ਦੀ ਗੱਲ ਕਰੀਏ, ਤਾਂ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਟਬੈਕਟੀਮੀਆਂ ਜਿਹੜੀਆਂ ਔਰਤਾਂ ਦੇ ਵਿੱਚ ਜਿਹੜੀਆਂ ਟਬੈਕਟੀਮੀਆਂ ਹੋਈਆਂ ਉਹ ਹੁਣ ਤੱਕ 284 ਹੋ ਚੁੱਕੀਆਂ ਆ। ਅਤੇ ਵਸੈਕਟਮੀਆਂ ਜਿਹੜੀਆਂ ਆ ਮਰਦਾਂ ਦੇ ਜਿਹੜੇ ਓਪਰੇਸ਼ਨ ਆ ਉਹ, ਕਿਉਂਕਿ ਮਰਦ ਥੋੜ੍ਹੇ ਜਿਹੇ ਇਸ ਕੰਮ ਨੂੰ ਘੱਟ ਆਉਂਦੇ ਆ, ਉਹ 10 ਹੀ ਹੋਏ ਆ ਹਾਲੇ ਤੱਕ। ਜਿਹੜੇ ਟੈਂਪਰੇਰੀ ਮੈਥਡ ਆ ਉਹਨਾਂ ਦੇ ਵਿੱਚ IUDs ਜਿਹੜੀਆਂ ਸਾਡੀਆਂ ਉਹ 560 ਦੇ ਕਰੀਬ ਹੋਏ ਹੈਗੇ ਆ। CCUs ਜਿਹੜੇ ਸਾਡੇ ਕੋਲ ਕੋਈ 3746 ਆ, ਅਤੇ ਜਿਹੜੀਆਂ ਓਰਲ ਪਿਲਸ ਹੈਗੀਆਂ ਉਹ 527 ਜਿਹੜੇ ਆ ਯੋਗ ਜੋੜੇ ਕਹਿ ਲਓ ਕਿ ਔਰਤਾਂ ਜਿਹੜੀਆਂ ਉਹ ਯੂਜ ਕਰ ਰਹੀਆਂ। ਅਤੇ ਇਹਦੇ ਵਿੱਚ ਅਸੀਂ ਟੋਟਲ ਫੰਡ ਹੁਣ ਤੱਕ ਜਿਹੜਾ ਆ ਇਨਸੈਂਟਿਵ ਵਜੋਂ ਦੇ ਚੁੱਕੇ ਹਾਂ, ਉਹ 1,73,000 ਅਸੀਂ ਹੁਣ ਤੱਕ ਇਨਸੈਂਟਿਵ ਦੇ ਚੁੱਕੇ ਹਾਂ ਇਹਨਾਂ ਸਾਰੇ ਬੈਨੀਫਿਸ਼ਰੀ। ਮੇਰਾ ਤਾਂ ਇਹੀ ਆ ਸਾਰਿਆਂ ਨੂੰ ਕਿ ਵੱਧ ਰਹੀ ਆਬਾਦੀ ਨੂੰ ਕੰਟਰੋਲ ਕਰਨ ਲਈ, ਸਥਿਰ ਕਰਨ ਲਈ ਸਾਰਿਆਂ ਨੂੰ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸਾਡੇ ਸਿਹਤ ਮਹਿਕਮੇ ਦਾ ਜਿਹੜਾ ਮੇਨ ਹੈਗਾ ਆ ਫੈਮਿਲੀ ਪਲੈਨਿੰਗ ਦਾ ਪ੍ਰੋਗਰਾਮ ਹੀ ਆ, ਉਹ ਵੀ ਕਿਉਂਕਿ ਵੱਧ ਰਹੀ ਆਬਾਦੀ ਦੇ ਸਥਿਰ ਕਰਨ ਵਾਸਤੇ ਸਾਰਿਆਂ ਨੂੰ ਜ਼ਿਆਦਾ ਜ਼ਰੂਰੀ ਫੈਮਿਲੀ ਪਲੈਨਿੰਗ ਹੀ ਆ। ਇਹਦੇ ਵਿੱਚ ਇੱਕ ਤਾਂ ਇਹ ਫੈਮਿਲੀ ਪਲੈਨਿੰਗ ਤੋਂ ਪਹਿਲਾਂ ਇਹਦਾ ਹਰੇਕ ਹੀ ਮਾਂ ਬਾਪ ਨੂੰ ਚਾਹੀਦਾ ਆ ਕਿ ਆਪਣੇ ਬੱਚਿਆਂ ਦੀ ਜਿਹੜੀ ਸ਼ਾਦੀ ਆ ਉਹ ਪ੍ਰੋਪਰ ਏਜ, ਜਿੱਦਾਂ ਕਿ ਲੜਕੀਆਂ ਦੀ ਸ਼ਾਦੀ 18 ਸਾਲ ਅਤੇ ਜਿਹੜੀ ਆ ਮੁੰਡਿਆਂ ਦੇ ਜਿਹੜੇ 21 ਸਾਲ ਦੀ ਉਮਰ ਹੋਣੀ ਚਾਹੀਦੀ ਆ, ਇਹ ਜ਼ਰੂਰ ਇਹਨੂੰ ਅਪਣਾਇਆ ਜਾਵੇ। ਉਸ ਤੋਂ ਬਾਅਦ ਜਿਹੜੀ ਆ ਜਦੋਂ ਸ਼ਾਦੀ ਹੋ ਜਾਂਦੀ ਆ ਅਤੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ ਕਿ ਜਿਹੜਾ ਬੱਚਾ ਪਹਿਲਾ ਬੱਚਾ ਉਹ ਜਿੰਨੀ ਲੇਟ ਕਰ ਸਕਦੇ ਹੋ ਘੱਟ ਤੋਂ ਘੱਟ 3 ਸਾਲ ਦਾ ਵਕਫਾ ਜ਼ਰੂਰ ਉਹਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਜਿਹੜੀ ਨਵੀਂ ਵਿਆਹੀ ਆਈ ਆ ਉਹਨੂੰ ਵੀ ਆਪਣੇ ਉਸ ਪਰਿਵਾਰ ਦੇ ਵਿੱਚ ਪਹਿਲਾਂ ਰਲ ਮਿਲ ਜਾਵੇ, ਅਤੇ ਫਿਰ ਹੀ ਉਹ ਆਪਣਾ ਫੈਮਿਲੀ ਦਾ ਜਿਹੜਾ ਬੋਝ ਉਠਾਉਣ ਦੇ ਕਾਬਿਲ ਬਣ ਸਕੇ। ਅਤੇ ਸੈਕਿੰਡ ਬੱਚਾ ਜਿਹੜਾ ਜੇ ਪਹਿਲਾ ਬੱਚਾ 3 ਸਾਲ ਦਾ ਪਾਇਆ ਤਾਂ ਦੂਸਰਾ ਬੱਚਾ ਦੇ ਵਿੱਚ ਉਹਦਾ ਘੱਟ ਤੋਂ ਘੱਟ 2 ਸਾਲ ਦਾ ਗੈਪ ਜ਼ਰੂਰ ਪਾਇਆ ਜਾਵੇ। ਇਹਦੇ ਨਾਲ ਮਾਂ ਦੀ ਸਿਹਤ ਵੀ ਠੀਕ ਰਹੇਗੀ ਅਤੇ ਬੱਚਿਆਂ ਦੀ ਅਤੇ ਆਪਣੀ ਸੁਸਾਇਟੀ ਵੀ ਜਿਹੜੀ ਉਹ ਠੀਕ ਰਹੇਗੀ। ਪਲੱਸ ਜਿਹੜੇ ਯੋਗ ਜੋੜੇ ਹੈਗੇ ਆ ਉਹਨਾਂ ਨੂੰ ਕੋਈ ਨਾ ਕੋਈ ਟੈਂਪਰੇਰੀ ਜਾਂ ਜਿਹੜਾ ਪੱਕਾ ਸਟਰਲਾਈਜੇਸ਼ਨ ਦਾ ਜਾਂ ਫੈਮਿਲੀ ਪਲੈਨਿੰਗ ਦਾ ਤਰੀਕਾ ਹੈਗਾ ਉਹ ਜ਼ਰੂਰ ਅਪਣਾਉਣਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੀ ਵੱਧ ਰਹੀ ਆਬਾਦੀ 'ਤੇ ਕੰਟਰੋਲ ਕਰ ਸਕੀਏ। ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ 'ਤੇ ਬਹੁਤ ਬਹੁਤ ਧੰਨਵਾਦ। ਸ਼ੁਕਰੀਆ ਸ਼ੁਕਰੀਆ। ਮਾਂ ਕਹਿ ਰਹੀ ਸੀ ਤੇਰੀ ਮੁਸਕਾਨ ਬਹੁਤ ਖਿੜਖਿੜੀ ਹੈ। ਖਿੜਖਿੜੀ? ਮੈਂ ਖਿੜਖਿੜੀ ਨਹੀਂ ਜਾਣਦੀ, ਮੈਂ ਸਮਝਾਉਣਾ ਬਹਿਣਾ ਆਰਾਮ ਨਾਲ। ਖਿੜਖਿੜੀ ਮਤਲਬ ਸ਼ਾਇਦ ਵਰਗਾ ਮਿੱਠੜਾ ਹੈ ਤੇਰਾ ਹਾਸਾ। ਹਾਂ, ਮਾਂ ਤੇ ਹੋਰ ਵੀ ਤਾਰੀਫ ਕਰ ਰਹੀ ਸੀ। ਦੋਸਤ, ਅੱਜ ਸਿਰਫ ਗੱਲਾਂ ਜੋ ਖਿਆਲ ਰੱਖਦੇ ਨੇ ਉਹ ਜਾਣਦੇ ਹਨ, ਇਹੋ ਹੈ ਸਹੀ ਕੰਡੋਮ ਹਮੇਸ਼ਾ। ਸੀਮਾ, ਹਾਂ ਸਾਡੀ ਜ਼ਿੰਦਗੀ ਵੀ ਕੁਛ ਇਹੋ ਜਿਹੀ ਹੈ ਨਾ। ਮਤਲਬ? ਹਰ ਮਹੀਨੇ ਦੀ ਟੈਨਸ਼ਨ, ਹੋ ਚੁੱਕੇ ਹੋ ਚੁੱਕੇ। ਪਹਿਲਾਂ ਮੈਂ ਵੀ ਇੰਝ ਹੀ ਸੋਚਦੀ ਸੀ, ਪਰ ਜਦ ਤੋਂ ਗਰਮੀ ਨਿਰੋਧਕ ਗੋਲੀਆਂ ਲੈਣ ਲੱਗੀ। ਗੋਲੀਆਂ? ਪਰ ਉਹਦੇ ਨਾਲ ਤਾਂ ਸੁਣਿਆ ਹੈ ਨਹੀਂ ਕੁਝ ਨਹੀਂ ਹੁੰਦਾ, ਇਹ ਨਵੇਂ ਜ਼ਮਾਨੇ ਦੀ ਗੋਲੀਆਂ ਨੇ, ਬਿਲਕੁਲ ਸੁਰੱਖਿਅਤ। ਫਿਰ ਤਾਂ ਮੈਂ ਵੀ ਹੁਣ ਤਾਂ ਚੁੱਪ ਨਹੀਂ ਹੋਏਗੀ ਨਾ। ਦੁਨੀਆ ਭਰ ਵਿੱਚ 8 ਕਰੋੜ ਟੀਵੀਆਂ ਗਰਭ ਨਿਰੋਧਕ ਗੋਲੀਆਂ ਦਾ ਇਸਤੇਮਾਲ ਕਰ ਰਹੀਆਂ ਨੇ, ਤੁਸੀਂ ਵੀ ਅਪਣਾਓ।
ਥਿੰਸ ਅਪ ਸਾਡੇ ਪ੍ਰੋਗਰਾਮ ਸਵੱਸਥ ਸਿਹਤ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਅਸਲ ਵਿੱਚ ਪਰਿਵਾਰ ਨਿਯੋਜਨ ਪ੍ਰੋਗਰਾਮ ਹੈ ਕੀ? ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਸਿਵਲ ਹਸਪਤਾਲ ਵਿੱਚ ਆਉਣ 'ਤੇ ਜੀ ਆਇਆਂ ਆਖਦਾ। ਉਸ ਤੋਂ ਬਾਅਦ ਮੈਂ ਤੁਹਾਨੂੰ ਫੈਮਿਲੀ ਪਲੈਨਿੰਗ ਪ੍ਰੋਗਰਾਮ ਬਾਰੇ ਦੱਸਾਂਗਾ ਕਿ ਕੀ ਹੁੰਦਾ ਹੈ। ਇਸ ਦੇ ਵਿੱਚ ਅਸੀਂ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਕਿਵੇਂ ਛੋਟਾ ਅਤੇ ਸੀਮਤ ਪਰਿਵਾਰ ਰੱਖਿਆ ਜਾ ਸਕਦਾ ਹੈ, ਜਿਹਦੇ ਵਿੱਚ ਅਸੀਂ ਬਹੁਤ ਵਧੀਆ ਐਜੂਕੇਸ਼ਨ ਬੱਚਿਆਂ ਵਾਸਤੇ ਪਲੱਸ ਉਹਨਾਂ ਦੀ ਤੰਦਰੁਸਤੀ ਵਾਸਤੇ ਅਸੀਂ ਹਰ ਤਰੀਕੇ ਨਾਲ ਟੈਂਪਰੇਰੀ ਅਤੇ ਪਰਮਾਨੈਂਟ ਮੈਥਡ ਅਪਣਾਏ ਜਾਂਦੇ ਹਨ ਜਿਹੜੇ ਕਿ ਸਰਕਾਰ ਵੱਲੋਂ ਹਰ ਵੇਲੇ ਟਾਈਮ ਟੂ ਟਾਈਮ ਲੋਕਾਂ ਨੂੰ ਦੱਸੇ ਜਾ ਸਕਦੇ। ਡਾਕਟਰ ਸਾਹਿਬ, ਇਹ ਜੋ ਪਰਿਵਾਰ ਨਿਯੋਜਨ ਪ੍ਰੋਗਰਾਮ ਹੈ ਇਹਦਾ ਸਿੱਧਾ ਸੰਬੰਧ ਮਾਂ ਬਾਪ ਦੇ ਨਾਲ ਹੈ ਜੀ। ਤੁਸੀਂ ਪਰਿਵਾਰ ਨਿਯੋਜਨ ਪ੍ਰੋਗਰਾਮ ਨੂੰ ਵੱਡੇ ਸਕੇਲ 'ਤੇ ਕਰਨ ਲਈ ਇਸਦਾ ਪ੍ਰਚਾਰ ਅਤੇ ਪ੍ਰਸਾਰ ਕਿਵੇਂ ਕਰਦੇ ਹੋ? ਅਤੇ ਇੱਕ ਚੰਗੀ ਮਾਂ ਅਤੇ ਇੱਕ ਚੰਗਾ ਬਾਪ ਫੈਮਿਲੀ ਪਲੈਨਿੰਗ ਦੇ ਮਾਮਲੇ ਵਿੱਚ ਤੁਸੀਂ ਕਿਸ ਨੂੰ ਕਹੋਗੇ? ਜਿਹੜੇ ਮਾਂ ਪਿਓ ਹੁੰਦੇ ਹਨ ਉਹ ਬੱਚਿਆਂ ਵਾਸਤੇ ਇੱਕ ਕਿਸਮ ਦੇ ਪਰਮਾਤਮਾ ਦਾ ਰੂਪ ਹੁੰਦੇ ਹਨ ਜਿਹੜੇ ਕਿ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਵਧੀਆ ਸਿਹਤ ਦੇ ਸਕਦੇ ਹਨ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮਾਂ ਪਿਓ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ। ਦੂਸਰਾ ਇਹ ਹੈ ਕਿ ਅਸੀਂ ਜੇ ਮਾਂ ਇੱਕ ਤੰਦਰੁਸਤ ਹੋਏਗੀ ਤਾਂ ਹੀ ਆਪਣੇ ਬੱਚਿਆਂ ਨੂੰ ਲੁੱਕ ਆਫਟਰ ਕਰ ਸਕਦੀ ਹੈ। ਅਸੀਂ ਸਾਡੇ ਸਿਹਤ ਮਹਿਕਮੇ ਵੱਲੋਂ ਵੱਖਰੇ ਵੱਖਰੇ ਜਿਹੜੇ ਪ੍ਰੋਗਰਾਮ ਹੈ ਅਸੀਂ ਆਪਣੇ ਸਿਹਤ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ, ਆਸ਼ਾ ਵਰਕਰਸ, ANM, ਲੇਡੀ ਹੈਲਥ ਵਿਜ਼ਟਰ, ਹੋਰ ਸਟਾਫ ਨਰਸਿਸ ਐਂਡ ਵਰਕਰਸ ਵੱਲੋਂ ਲੋਕਾਂ ਤੱਕ ਪਹੁੰਚਾਉਣ ਲਈ ਲੋਕਾਂ ਦੇ ਵਿੱਚ ਜਾ ਕੇ ਅਸੀਂ ਸੈਮੀਨਾਰ, ਅਵੇਅਰਨੈਸ ਕੈਂਪ ਵਗੈਰਾ ਲਗਾਉਂਦੇ ਹਾਂ। ਅਸੀਂ ਵੱਡੇ ਵੱਡੇ ਬੋਰਡ ਸਿਵਲ ਹਸਪਤਾਲਾਂ ਵਿੱਚ, ਬੱਸ ਸਟੈਂਡਾਂ ਦੇ ਉੱਪਰ, ਚੌਕਾਂ ਦੇ ਵਿੱਚ ਲਗਾਉਂਦੇ ਹਾਂ। ਪਲੱਸ ਅਸੀਂ ਟੀ ਵੀ ਦੇ ਉੱਪਰ ਵੀ ਇਹ ਵੱਖਰੀ ਵੱਖਰੀ ਐਡ ਕਰਦੇ ਹਾਂ ਅਤੇ ਪ੍ਰੈਸ ਦੇ ਵਿੱਚ ਵੀ ਇਹਦੀ ਕਵਰੇਜ ਕਰਦੇ ਹਾਂ। ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਕੇਂਦਰ ਸਰਕਾਰ ਦੀਆਂ ਵੱਖ ਵੱਖ ਕਿਹੜੀਆਂ ਸਕੀਮਾਂ ਨੇ ਜਿਨ੍ਹਾਂ ਦੇ ਨਾਲ ਪਰਿਵਾਰ ਨਿਯੋਜਨ ਪ੍ਰੋਗਰਾਮ ਵੱਡੇ ਸਕੇਲ 'ਤੇ ਕਾਮਯਾਬ ਹੋ ਰਿਹਾ, ਔਰ ਸਾਡੇ ਜ਼ਿਲ੍ਹੇ ਦਾ ਨਾਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਸ਼ਾਇਦ ਪੰਜਾਬ 'ਚ ਸਭ ਤੋਂ ਉੱਪਰ ਹੈ, ਇਸ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦਿਓ। ਸਭ ਤੋਂ ਪਹਿਲਾਂ ਤਾਂ ਮੈਂ ਲੋਕਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਕੇਂਦਰ ਸਰਕਾਰ ਨੇ ਜੋ ਪਰਿਵਾਰ ਨਿਯੋਜਨ ਵਾਸਤੇ ਸਕੀਮਾਂ ਸ਼ੁਰੂ ਕੀਤੀਆਂ ਹਨ ਉਸੇ ਵਿੱਚ ਸਾਡਾ ਜ਼ਿਲ੍ਹਾ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਹੈ, ਜਿਸ ਦੇ ਵਿੱਚ ਅਸੀਂ ਲੋਕਾਂ ਨੂੰ ਟੈਂਪਰੇਰੀ ਮੈਥਡ ਅਤੇ ਪਰਮਾਨੈਂਟ ਮੈਥਡ ਰਾਹੀਂ ਪਰਿਵਾਰ ਨਿਯੋਜਨ ਅਪਣਾਉਣ ਵਾਸਤੇ ਪ੍ਰੇਰਿਤ ਕਰਦੇ ਹਾਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਜੋ ਲੇਡੀਜ਼ ਹੁੰਦੀਆਂ ਹਨ ਉਹਨਾਂ ਵਾਸਤੇ ਅਸੀਂ ਨਲਬੰਦੀ ਆਪਰੇਸ਼ਨ ਕਰਦੇ ਹਾਂ, ਉਹ ਜੋ ਕਿ ਸਥਾਈ ਹੁੰਦਾ ਹੈ, ਅਤੇ ਪੁਰਸ਼ਾਂ ਵਿੱਚ ਅਸੀਂ ਨਸਬੰਦੀ ਕਰਦੇ ਹਾਂ ਉਹ ਵੀ ਸਥਾਈ ਹੁੰਦਾ ਹੈ। ਕੁਛ ਟੈਂਪਰੇਰੀ ਮੈਥਡ ਹੁੰਦੇ ਨੇ ਜਿਹਦੇ ਵਿੱਚ ਓਰਲ ਪਿਲਸ, ਕਾਪਰ ਟੀ ਐਂਡ ਦੂਸਰਾ ਅਸੀਂ ਕੌਂਡਮ ਵਗੈਰਾ ਮਰਦਾਂ ਵਾਸਤੇ ਉਹਨਾਂ ਨੂੰ ਵਰਤਣ ਵਾਸਤੇ ਕਹਿੰਦੇ ਹਾਂ। ਜਿਹੜੀ ਕਾਪਰ ਟੀ ਹੁੰਦੀ ਹੈ ਉਹ ਪਹਿਲੇ ਪੀਰੀਅਡ 3 ਸਾਲ ਦਾ ਹੁੰਦਾ ਸੀ, ਹੁਣ ਉਹ 10 ਸਾਲ ਦਾ ਹੁੰਦਾ ਹੈ, ਜਿਹਦੇ ਵਿੱਚ ਜਦੋਂ ਵੀ ਜਨਾਨੀ ਕੋਈ ਲੇਡੀ ਕਾਪਰ ਟੀ ਰਖਾਉਣਾ ਚਾਹੇ ਰਖਾ ਸਕਦੀ ਹੈ, ਅਤੇ ਜਦੋਂ ਉਸ ਨੂੰ ਲੱਗੇ ਕਿ ਮੈਂ ਇਸ ਨੂੰ ਰਿਮੂਵ ਕਰਾਉਣਾ ਅਤੇ ਪ੍ਰੈਗਨੈਂਸੀ ਨੂੰ ਦੁਬਾਰਾ ਅਡੋਪਟ ਕਰਨਾ ਚਾਹੁੰਦੀ ਹੋਵੇ ਉਹ ਜਦੋਂ ਮਰਜ਼ੀ ਹੀ ਰਿਮੂਵ ਕਰ ਸਕਦੀ, ਉਸਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਜਿਹੜਾ ਦੂਸਰਾ ਨਿਰੋਧ ਵਗੈਰਾ ਜਿਹੜੇ ਮਰਦ ਨੇ ਉਹ ਵਰਤ ਸਕਦੇ ਹਨ, ਅਤੇ ਜਿਹੜੀਆਂ ਦੂਸਰੀਆਂ ਓਰਲ ਪਿਲਸ ਨੇ ਉਹ ਅਸੀਂ ਲੇਡੀਜ਼ ਨੂੰ ਪ੍ਰੇਰਿਤ ਕਰਦੇ ਹਾਂ ਕਿ ਮੈਂਸਸ ਤੋਂ 5ਵੇਂ ਦਿਨ ਬਾਅਦ 21 ਦਿਨਾਂ ਵਾਸਤੇ ਉਹ ਰੋਜ਼ ਦੀ ਇੱਕ ਗੋਲੀ ਖਾਣੀ ਹੁੰਦੀ ਹੈ। ਪਰਿਵਾਰ ਨਿਯੋਜਨ ਪ੍ਰੋਗਰਾਮ ਨੂੰ ਸਿਰੇ ਚੜ੍ਹਨ ਦੇ ਲਈ ਕੇਂਦਰ ਸਰਕਾਰ ਦੀਆਂ ਕੀ ਵੱਖ ਵੱਖ ਸਕੀਮਾਂ ਨੇ, ਆਓ ਜਾਣੀਏ ਡਾਕਟਰ ਰਮੇਸ਼ ਥੈਨ ਜੀ ਤੋਂ। ਸਰਕਾਰ ਦੀਆਂ ਵੱਖਰੀਆਂ ਵੱਖਰੀਆਂ ਸਕੀਮਾਂ ਨੇ, ਜਿਸ ਤਰ੍ਹਾਂ ਨਸਬੰਦੀ ਅਤੇ ਨਲਬੰਦੀ ਹੈ। ਨਸਬੰਦੀ ਦੇ ਵਿੱਚ ਅਸੀਂ ਮਰਦਾਂ ਵਾਸਤੇ ਹੁੰਦੀ ਹੈ, ਜਿਹਦੇ ਵਿੱਚ ਅਸੀਂ ਬਿਨਾਂ ਚੀਰੇ ਤੋਂ ਅਸੀਂ ਇੱਕ ਆਪਰੇਸ਼ਨ ਕਰਦੇ ਹਾਂ ਜਿਹੜਾ ਕਿ ਪਰਮਾਨੈਂਟ ਮੈਥਡ ਹੁੰਦਾ ਹੈ। ਲੇਡੀਜ਼ ਦੇ ਵਿੱਚ ਇਹ ਪਰਮਾਨੈਂਟ ਮੈਥਡ ਹੁੰਦਾ ਹੈ ਜਿਸ ਨੂੰ ਅਸੀਂ ਟਬੈਕਟਮੀ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ 1100 ਰੁਪਈਆ ਨਸਬੰਦੀ ਵਾਲੇ ਮਰਦਾਂ ਨੂੰ ਅਸੀਂ ਦਿੰਦੇ ਹਾਂ, ਅਤੇ ਲੇਡੀਜ਼ ਦੇ ਵਿੱਚ ਅਸੀਂ 600 ਰੁਪਈਆ ਦਿੰਦੇ ਹਾਂ। ਜਿਹੜਾ ਕੋਈ ਮੋਟੀਵੇਟਰ ਹੁੰਦਾ ਹੈ ਉਹਦੇ ਵਾਸਤੇ 200 ਰੁਪਇਆ ਨਸਬੰਦੀ ਵਾਸਤੇ ਹੁੰਦਾ ਹੈ, ਅਤੇ 150 ਰੁਪਇਆ ਜਿਹੜਾ ਨਲਬੰਦੀ ਵਾਸਤੇ ਹੁੰਦਾ ਹੈ।
ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਸਾਰੇ ਵਰਲਡ ਦੇ ਵਿੱਚ ਵਰਲਡ ਪਾਪੂਲੇਸ਼ਨ ਡੇ 11 ਜੁਲਾਈ ਹਰ ਸਾਲ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਚੰਗੀ ਸਿਹਤ ਦੇਣ ਵਾਸਤੇ, ਪਰਿਵਾਰ ਨਿਯੋਜਨ ਪਲੱਸ ਪਾਪੂਲੇਸ਼ਨ ਨੂੰ ਕੰਟਰੋਲ ਕਰਨ ਵਾਸਤੇ ਹਰ ਤਰੀਕੇ ਦਾ ਮੈਥਡ ਜਿਹੜਾ ਅਪਣਾਉਣ ਵਾਸਤੇ ਪ੍ਰੇਰਿਤ ਕਰਦੇ ਹਾਂ। ਜੇ ਸਾਡਾ ਪਾਪੂਲੇਸ਼ਨ ਕੰਟਰੋਲ ਹੋਏਗੀ, ਸਾਡਾ ਪਰਿਵਾਰ ਖੁਸ਼ਹਾਲ ਹੋਏਗਾ, ਪਰਿਵਾਰ ਖੁਸ਼ਹਾਲ ਹੋਏਗਾ, ਸਾਡਾ ਸਮਾਜ ਖੁਸ਼ਹਾਲ ਹੋਏਗਾ, ਸਮਾਜ ਖੁਸ਼ਹਾਲ ਹੋਏਗਾ, ਸਾਡਾ ਦੇਸ਼ ਖੁਸ਼ਹਾਲ ਹੋਏਗਾ। ਡਾਕਟਰ ਊਸ਼ਾ ਕਿਰਨ ਜੀ, ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ। ਤੁਹਾਤੋਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਪਰਿਵਾਰ ਨਿਯੋਜਨ ਸੰਬੰਧੀ ਜਿਹੜੇ ਓਪਰੇਸ਼ਨ ਕੀਤੇ ਜਾਂਦੇ ਆ, ਉਹ ਤੋਂ ਪਹਿਲਾਂ ਕੀ ਫਾਰਮੈਲਿਟੀਜ਼ ਕੀਤੀਆਂ ਜਾਂਦੀਆਂ ਨੇ? ਪਹਿਲਾਂ ਤਾਂ ਤੁਹਾਡਾ ਥੈਂਕ ਯੂ। ਜਿਵੇਂ ਕਿ ਸਾਡੀਆਂ ਆਸ਼ਾ ਵਰਕਰ ਨੇ, ਉਹ ਹਰੇਕ ਪਿੰਡ ਦੇ ਵਿੱਚ ਜਾਂਦੀਆਂ ਨੇ, ਉਹ ਹਰ ਇੱਕ ਜਿੰਨੇ ਵੀ ਯੋਗ ਜੋੜੇ ਆ ਉਹਨਾਂ ਨੂੰ ਕਨਫਰਮ ਕਰਦੀਆਂ ਨੇ ਵੀ ਕਿੰਨੇ ਇਸ ਪਿੰਡ 'ਚ ਯੋਗ ਜੋੜੇ ਨੇ, ਅਤੇ ਉਹਦੇ ਹਿਸਾਬ ਨਾਲ ਉਹ ਦੇਖ ਕੇ ਜਿਨ੍ਹਾਂ ਨੇ ਫੈਮਿਲੀ ਪਲੈਨਿੰਗ ਦਾ ਓਪਰੇਸ਼ਨ ਕਰਾਉਣਾ ਹੈ ਜਾਂ ਹੋਰ ਕੋਈ ਫੈਮਿਲੀ ਪਲੈਨਿੰਗ ਦਾ ਉਪਰਾਲਾ ਵਰਤਣਾ ਹੈ, ਆਪਣੀ ANM ਭੈਣ ਜੀ ਨੂੰ ਸਾਰਾ ਕੁਛ ਦੱਸਦੀਆਂ ਨੇ, ਅਤੇ ANM ਭੈਣ ਜੀ ਉਹਨਾਂ ਨੂੰ ਮੋਟੀਵੇਟ ਕਰਕੇ ਪੂਰਾ ਉਹਦੇ ਜ਼ਰੂਰਤਾਂ ਬਾਰੇ ਪੁੱਛ ਕੇ ਕਿ ਉਹਨੂੰ ਕਿਹੜੇ ਵਾਲਾ ਉਸਨੇ ਓਪਰੇਸ਼ਨ ਕਰਵਾਉਣਾ ਹੈ ਤਾਂ ਉਹ ਸਿਵਲ ਹੋਸਪਿਟਲ ਲੈ ਕੇ ਆਉਂਦੀਆਂ ਨੇ। ਇੱਥੇ ਆ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਹੈ, ਰਜਿਸਟ੍ਰੇਸ਼ਨ ਦੇ ਵਿੱਚ ਉਹਨਾਂ ਦਾ ਪੂਰਾ OPD ਦੀ ਪਰਚੀ ਬਣਦੀ ਹੈ ਜਿਹਦੇ ਵਿੱਚ ਉਹਨਾਂ ਦੇ ਸਾਰੇ ਟੈਸਟ ਹੁੰਦੇ ਨੇ। ਟੈਸਟ ਹੋਣ ਤੋਂ ਬਾਅਦ ਜੇਕਰ ਉਹਨਾਂ ਦੇ ਵਿੱਚ ਸਾਰਾ ਕੁਛ ਨੋਰਮਲ ਹੁੰਦਾ ਹੈ, ਮੈਂਸਿਸ ਉਹਨਾਂ ਨੂੰ ਮਹੀਨਾ ਆਇਆਂ ਨੂੰ ਉਹਨਾਂ ਨੂੰ 10 ਦਿਨ ਹੋ ਚੁੱਕੇ ਹੁੰਦੇ ਨੇ, ਤਾਂ ਉਹ ਸਾਡੇ ਲਈ ਫਿੱਟ ਕੇਸ ਹੁੰਦਾ ਹੈ ਕਰਨ ਲਈ। ਫਿਰ ਅਸੀਂ ਉਸ ਦੀ ਰਜਿਸਟ੍ਰੇਸ਼ਨ ਤੋਂ ਬਾਅਦ ਟੈਸਟ ਵਗੈਰਾ ਕਰਵਾਉਣ ਤੋਂ ਬਾਅਦ ਉਸ ਪੇਸ਼ੈਂਟ ਨੂੰ ਆਪਣੇ ਰਜਿਸਟ੍ਰੇਸ਼ਨ ਆਫਿਸ 'ਚ ਲਿਆ ਕੇ ਪੂਰਾ ਉਹਦਾ ਡਿਟੇਲ 'ਚ ਇੱਕ ਫਾਈਲ ਭਰਦੇ ਹਾਂ। ਫਾਈਲ ਦੇ ਵਿੱਚ ਉਸਦਾ ਨਾਮ ਲਿਖਦੇ ਹਾਂ, ਉਸਦੇ ਹਸਬੈਂਡ ਦਾ ਨਾਮ ਲਿਖਦੇ ਹਾਂ, ਉਸਦੇ ਪਿੰਡ ਦਾ ਨਾਮ ਲਿਖਦੇ ਹਾਂ, ਜਿਹੜੀ ANM ਮੋਟੀਵੇਟ ਕਰਕੇ ਉਹਨੂੰ ਲੈ ਕੇ ਆਈ ਹੈ ਉਹਦਾ ਨਾਮ ਲਿਖਦੇ ਹਾਂ, ਉਹਨਾਂ ਦਾ ਪੂਰਾ ਐਡਰੈਸ ਲਿਖਦੇ ਹਾਂ, ਫੋਨ ਨੰਬਰ ਐਂਟਰ ਕਰਦੇ ਹਾਂ। ਫਿਰ ਉਸ ਤੋਂ ਬਾਅਦ ਉਹਨਾਂ ਦਾ ਪੂਰਾ ਮੈਡੀਕਲ ਚੈੱਕਅਪ ਹੁੰਦਾ ਹੈ ਜੋ ਕਿ ਗਾਇਨੀ ਦਾ ਚੈੱਕਅਪ ਹੈ, ਉਹ ਸਾਰਾ ਉਸਨੂੰ ਪੁੱਛਦੇ ਹਾਂ ਕਿ ਉਸਦੇ ਕਿੰਨੇ ਬੱਚੇ ਨੇ ਅਤੇ ਉਸਨੂੰ ਮਾਹਵਾਰੀ ਕਦ ਆਈ ਹੈ ਅਤੇ ਉਸਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ, ਉਹ ਸਾਰਾ ਕੁਛ ਡਿਟੇਲ 'ਚ ਪੁੱਛ ਕੇ ਫਿਰ ਉਸਨੂੰ ਮੈਡੀਕਲੀ ਫਿੱਟ ਕਰਕੇ ਫਿਰ ਉਸਦਾ ਓਪਰੇਸ਼ਨ ਕੀਤਾ ਜਾਂਦਾ। ਮੈਡੀਕਲ ਐਗਜ਼ਾਮੀਨੇਸ਼ਨ ਤੋਂ ਬਾਅਦ ਪੇਸ਼ੈਂਟ ਨੂੰ ਓਪਰੇਸ਼ਨ ਥੀਏਟਰ 'ਚ ਲਿਜਾਇਆ ਜਾਂਦਾ ਹੈ। ਓਪਰੇਸ਼ਨ ਕਰਨ ਤੋਂ ਬਾਅਦ ਪੇਸ਼ੈਂਟ ਨੂੰ 2-3 ਘੰਟੇ ਲਈ ਅੰਡਰ ਓਬਜ਼ਰਵੇਸ਼ਨ ਰੱਖਿਆ ਜਾਂਦਾ ਹੈ, ਅਤੇ ਉਸ ਦੇ ਨਾਲ ਹੀ ਜੇਕਰ ਉਸਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬਾਅਦ 'ਚ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਫ੍ਰੀ ਆਫ ਕੋਸਟ ਸਾਰਾ ਕੁਛ ਪੇਸ਼ੈਂਟ ਦਾ ਕੀਤਾ ਜਾਂਦਾ ਹੈ, ਅਤੇ ਨਾਲ ਹੀ ਪੇਸ਼ੈਂਟ ਨੂੰ 7 ਦਿਨਾਂ ਦੀ ਦਵਾਈ ਫ੍ਰੀ ਨਾਲ ਦਿੱਤੀ ਜਾਂਦੀ ਹੈ। ਇਹ ਸਾਰੀਆਂ ਸਹੂਲਤਾਂ ਕੇਂਦਰ ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਨੇ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ, ਮੈਂ ਡਾਕਟਰ ਹਰਵਿੰਦਰ ਸਿੰਘ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਬਤੌਰ ਸਰਜੀਕਲ ਸਪੈਸ਼ਲਿਸਟ ਹਾਂ ਅਤੇ ਸਿਵਲ ਹਸਪਤਾਲ ਵਿਖੇ ਇਹ ਫੈਮਿਲੀ ਪਲੈਨਿੰਗ ਕੇਸਾਂ ਦੇ ਓਪਰੇਸ਼ਨਾਂ ਵਿੱਚ ਸੇਵਾਵਾਂ ਦੇ ਰਿਹਾ ਹਾਂ। ਇਹਨਾਂ ਕੇਸਾਂ ਦੇ ਓਪਰੇਸ਼ਨ ਸੋਮਵਾਰ ਅਤੇ ਵੀਰਵਾਰ ਕੀਤੇ ਜਾਂਦੇ ਹਨ ਅਤੇ ਇਸ ਵਿੱਚ ਨਲਬੰਦੀ ਅਤੇ ਨਸਬੰਦੀ ਦੇ ਓਪਰੇਸ਼ਨ ਵੀ ਕੀਤੇ ਜਾਂਦੇ ਹਨ। ਨਲਬੰਦੀ ਦੇ ਓਪਰੇਸ਼ਨ 2 ਤਰ੍ਹਾਂ ਦੇ ਹੁੰਦੇ ਹਨ, ਦੂਰਬੀਨ ਰਾਹੀਂ ਜਾਂ ਪੇਟ 'ਤੇ ਚੀਰਾ ਦੇ ਕੇ। ਦੂਰਬੀਨ ਰਾਹੀਂ ਇੱਕ ਟਾਂਕੇ ਦਾ ਓਪਰੇਸ਼ਨ ਹੁੰਦਾ ਹੈ
ਉਹ ਮਰੀਜ਼ ਨੂੰ 3-4 ਘੰਟੇ ਬਾਅਦ ਅਸੀਂ ਘਰ ਭੇਜ ਦਿੰਦੇ ਹਾਂ। ਅਤੇ ਦੂਜਾ ਆਪਰੇਸ਼ਨ 3-4 ਟਾਂਕੇ ਲੱਗਦੇ ਹਨ, ਉਹ ਪੂਰਾ ਦਿਨ ਰੱਖਣਾ ਪੈਂਦਾ ਹੈ। ਮਰੀਜ਼ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ ਆਪਰੇਸ਼ਨ ਕਰਨ ਤੋਂ ਪਹਿਲਾਂ, ਆਪਰੇਸ਼ਨ ਦੌਰਾਨ ਅਤੇ ਆਪਰੇਸ਼ਨ ਤੋਂ ਬਾਅਦ ਵੀ ਜੇ ਇਹਨੂੰ ਕਿਸੇ ਤਰ੍ਹਾਂ ਦੀ ਕੋਈ ਆਉਂਦੀ ਹੈ ਤਾਂ ਉਸਨੂੰ ਹਰ ਵੇਲੇ ਹਸਪਤਾਲ ਵਿੱਚ ਫ੍ਰੀ ਸੇਵਾ ਮੁਹੱਈਆ ਕੀਤੀ ਜਾਂਦੀ, ਪੂਰਾ ਉਸਦਾ ਚੈੱਕਅਪ ਕੀਤਾ ਜਾਂਦਾ ਹੈ ਅਤੇ ਉਸਨੂੰ ਬਾਅਦ ਵਿੱਚ ਟ੍ਰਾਂਸਪੋਰਟ ਮਨੀ ਦੇ ਕੇ ਘਰ ਵੀ ਭੇਜਿਆ ਜਾਂਦਾ ਹੈ। ਇਸ ਪ੍ਰੋਗਰਾਮ ਦਿਨ ਜੋ ਵੀ ਪੈਸਾ ਮੁਹੱਈਆ ਕਰਾਇਆ ਜਾ ਰਿਹਾ ਕੇਂਦਰ ਸਰਕਾਰ ਵੱਲੋਂ ਦਿੱਤਾ ਭੇਜਿਆ ਜਾ ਰਿਹਾ ਹੈ ਅਤੇ ਨੈਸ਼ਨਲ ਫੈਮਿਲੀ ਵੈਲਫੇਅਰ ਪ੍ਰੋਗਰਾਮ ਦੇ ਅੰਦਰ ਸਾਰੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਅਸੀਂ ਕਿਵੇਂ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਵੱਖ ਵੱਖ ਥਾਵਾਂ ਤੋਂ ਪ੍ਰੇਰਿਤ ਕਰਕੇ ਉਹਨਾਂ ਮਹਿਲਾਵਾਂ ਨੂੰ ਲੈ ਕੇ ਆਉਂਦੇ ਹਾਂ ਜਿਨ੍ਹਾਂ ਨੇ ਕਿ ਪਰਿਵਾਰ ਨਿਯੋਜਨ ਪ੍ਰੋਗਰਾਮ ਨੂੰ ਅਪਣਾਉਣਾ ਹੁੰਦਾ। ਆਓ ਇਹ ਸਾਰੀ ਗੱਲ ਜਾਣੀਏ ਕੁਲਵਿੰਦਰ ਕੌਰ ਜੀ ਤੋਂ। ਕੁਲਵਿੰਦਰ ਕੌਰ ਜੀ, ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ। ਤੁਸੀਂ ਦੱਸੋ ਕਿ ਤੁਸੀਂ ਕਿਵੇਂ ਮਹਿਲਾਵਾਂ ਨੂੰ ਵੱਖ ਵੱਖ ਪਿੰਡਾਂ ਵਿੱਚ ਜਾ ਕੇ ਪ੍ਰੇਰਿਤ ਕਰਕੇ ਇੱਥੇ ਲੈ ਕੇ ਆਉਂਦੇ? ਅਸੀਂ ਪੇਸ਼ੈਂਟ ਨੂੰ ਪਿੰਡਾਂ ਦੇ ਵਿੱਚ ਜਾ ਕੇ ਵੱਖ ਵੱਖ ਥਾਵਾਂ 'ਤੇ ਪਿੰਡਾਂ ਨੂੰ ਮੋਟੀਵੇਟ ਕਰਕੇ ਔਰਤਾਂ ਨੂੰ ਲੈ ਕੇ ਆਉਂਦੇ, ਉਹਨਾਂ ਨੂੰ ਇਹਨਾਂ ਦੇ ਪਹਿਲਾਂ ਪਰਿਵਾਰ ਨਿਯੋਜਨ ਦੇ ਫਾਇਦੇ ਦੱਸੀਦੇ ਆ ਕਿ ਆਹ ਇਹਨਾਂ ਦੇ ਫਾਇਦੇ ਆ, ਅਤੇ ਤਦ ਫਿਰ ਉਹਨਾਂ ਨੂੰ ਮੋਟੀਵੇਟ ਕਰੀਦਾ। ਇੱਕ ਇਹਨਾਂ ਨੂੰ ਦੇਖੀਦਾ ਬੱਚੇ ਵੀ 2 ਜਾਂ ਬਹੁਤ ਜ਼ਿਆਦਾ ਆ ਅਤੇ 2 ਤੋਂ ਬਾਅਦ ਬੱਚਾ ਨਹੀਂ ਹੋਣਾ ਚਾਹੀਦਾ। ਮਹਿਲਾਵਾਂ ਨੂੰ ਮੋਟੀਵੇਟ ਕਰੀਦਾ ਕਿ ਪਰਿਵਾਰ ਨਿਯੋਜਨ ਦੇ ਬਹੁਤ ਜ਼ਿਆਦਾ ਫਾਇਦੇ, ਜੇ ਤੁਹਾਡਾ ਛੋਟਾ ਪਰਿਵਾਰ ਹੋਵੇਗਾ ਤੁਸੀਂ ਵਧੀਆ ਤਰੀਕੇ ਨਾਲ ਇਹਨਾਂ ਦਾ ਪਾਲਣ ਪੋਸ਼ਣ ਕਰ ਸਕਦੇ, ਵਧੀਆ ਖਾਣਾ ਦੇ ਸਕਦੇ ਹਾਂ, ਵਧੀਆ ਕੱਪੜਾ ਪਹਿਨਾ ਸਕਦੇ, ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਸਕਦੇ ਹਾਂ, ਕਿਉਂਕਿ ਐਜੂਕੇਸ਼ਨ ਬਹੁਤ ਮਹਿੰਗੀ ਆ, ਇਸ ਕਰਕੇ 1 ਜਾਂ 2 ਬੱਚੇ ਹੀ ਬਹੁਤ ਜ਼ਿਆਦਾ ਹੈਗੇ ਆ। ਹਾਂਜੀ, ਮੈਂ 2 ਪੇਸ਼ੈਂਟ ਲੈ ਕੇ ਆਈ ਹਾਂ, ਦੋਨਾਂ ਦੇ 2-2 ਬੱਚੇ ਨੇ, 1 ਦੇ 2 ਮੁੰਡੇ ਹੈਗੇ ਆ, 1 ਦੀ 1 ਕੁੜੀ ਅਤੇ 1 ਮੁੰਡਾ ਆ, ਦੋਨਾਂ ਨੂੰ ਇਹਦੇ ਫਾਇਦੇ ਦੱਸ ਕੇ ਲੈ ਕੇ ਆਈ ਹਾਂ। ਇਹ ਸਕੀਮ ਸੰਬੰਧੀ ਜਿਨ੍ਹਾਂ ਨੂੰ ਲਾਭ ਹੋਇਆ ਹੈ ਉਹਨਾਂ ਨਾਲ ਜਦੋਂ ਸਾਡੀ ਟੀਮ ਨੇ ਗੱਲਬਾਤ ਕੀਤੀ ਤਾਂ ਉਹ ਸਰਕਾਰ ਦਾ ਧੰਨਵਾਦ ਕਰ ਰਹੇ ਸੀ। ਅਮਰਜੀਤ ਕੌਰ ਰਾਹੋਂ, ਜਿਨ੍ਹਾਂ ਦਾ ਕਿ 2 ਮਹੀਨੇ ਪਹਿਲਾਂ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਆਪਰੇਸ਼ਨ ਹੋਇਆ, ਉਹਨਾਂ ਨੂੰ ਵੀ ਅਸੀਂ ਇੱਥੇ ਮਿਲੇ, ਜਿਨ੍ਹਾਂ ਨੇ ਆਪਰੇਸ਼ਨ ਤੋਂ ਬਾਅਦ ਸਰਕਾਰ ਵੱਲੋਂ ਕੀ ਸਹੂਲਤਾਂ ਮਿਲਦੀਆਂ, ਕੀ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ ਬਾਅਦ ਵਿੱਚ ਕਿ ਨਹੀਂ, ਇਸ ਬਾਰੇ ਆਪਣੇ ਵਿਚਾਰ ਪੇਸ਼ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਮੈਂ 2 ਮਹੀਨੇ ਪਹਿਲਾਂ ਆਪਣਾ ਇੱਥੇ ਆਪਰੇਸ਼ਨ ਕਰਵਾਇਆ ਸੀ ਨਵਾਂਸ਼ਹਿਰ ਸਿਵਲ ਹਸਪੀਟਲ 'ਚ, ਅਤੇ ਇਸ ਤਰ੍ਹਾਂ ਜਾਣੀ ਮੈਨੂੰ ਕੋਈ ਬਾਅਦ ਵਿੱਚ ਕੋਈ ਤਕਲੀਫ ਨਹੀਂ ਹੋਈ, ਜੋ ਵੀ ਇਸ ਹੋਸਪਿਟਲ ਵੱਲੋਂ ਮੈਨੂੰ ਫ੍ਰੀ ਦਵਾਈ ਦਿੱਤੀ ਗਈ ਹੈ, ਅਤੇ ਆਪਰੇਸ਼ਨ ਤੋਂ ਬਾਅਦ ਮੈਂ 2 ਵਾਰ ਚੈੱਕਅਪ ਕਰਵਾਉਣ ਆਈ ਅਤੇ ਮੇਰੀ ਸਿਹਤ ਠੀਕ ਪਾਈ ਗਈ। ਕੇਂਦਰ ਸਰਕਾਰ ਵੱਲੋਂ ਮੈਨੂੰ 600 ਰੁਪਈਆ ਦਿੱਤਾ ਗਿਆ, ਅਤੇ ਕਿਉਂਕਿ ਸਾਡਾ ਪਰਿਵਾਰ ਨੀਲਾ ਕਾਰਡ ਆਧਾਰਿਤ ਹੈ, ਇਸ ਲਈ ਜਾਣੀ ਸਰਕਾਰ ਨੇ ਹਰੇਕ ਜਾਣੀ ਹਸਪਤਾਲ ਵੱਲੋਂ ਹਰੇਕ ਪੱਖੋਂ ਸਾਡੀ ਸਹਾਇਤਾ ਕੀਤੀ। ਮੇਰਾ ਨਾਮ ਅਮਰਜੀਤ ਕੌਰ ਅਤੇ ਮੇਰੇ ਹਸਬੈਂਡ ਦਾ ਨਾਮ ਰਾਜ ਕੁਮਾਰ ਹੈ। ਮੇਰਾ ਅੱਜ ਨਜ਼ਰਬੰਦੀ ਦਾ ਆਪਰੇਸ਼ਨ ਹੋਇਆ ਹੈ।
ਇੱਥੇ ਦੇ ਡਾਕਟਰ ਸਾਹਿਬ ਅਤੇ ਨਰਸਾਂ ਬਹੁਤ ਹੀ ਵਧੀਆ ਦੇਖਭਾਲ ਕਰਦੀਆਂ ਹਨ ਅਤੇ ਮੈਨੂੰ ਕੇਂਦਰ ਸਰਕਾਰ ਵੱਲੋਂ 600 ਰੁਪਈਆ ਦਿੱਤਾ ਗਿਆ ਹੈ ਅਤੇ ਮੇਰਾ ਆਪਰੇਸ਼ਨ ਵੀ ਬਹੁਤ ਵਧੀਆ ਹੋ ਗਿਆ ਹੈ। ਦਰਸ਼ਕ ਵੀਰੋ, ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ ਔਰ ਤੁਸੀਂ ਇਸ ਜਾਣਕਾਰੀ ਤੋਂ ਵਧੇਰੇ ਲਾਹਾ ਉਠਾਓਗੇ। ਇੱਕ ਨਵੇਂ ਵਿਸ਼ੇ ਦੇ ਨਾਲ ਕੱਲ੍ਹ ਅਸੀਂ ਫਿਰ ਇਸੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਅੱਗੇ ਦਿਓ, ਨਮਸਕਾਰ। ਜ਼ਿੰਦਗੀ ਦੇ ਮਿੱਠੇ ਪਲਾਂ ਵਿੱਚ ਫਿਕਰ ਨਹੀਂ, ਕਿਉਂਕਿ ਨਵੀਂ ਕੋਪਰੇਟਿਵ ਦੀ ਸੁਰੱਖਿਆ ਹੈ ਹਰ ਪਲ ਮੇਰੇ ਨਾਲ। ਨੇੜਲੇ ਸਵਾਸਥ ਕੇਂਦਰ ਦੀ ANM ਦੀਦੀ ਤੋਂ ਵਧੇਰੀ ਜਾਣਕਾਰੀ ਪਾਉਣਾ, ਵੇਲੇ ਸਿਰ ਉੱਥੋਂ ਦੀ ਟ੍ਰੇਨ ਸਵਾਸਥ ਕਾਰਕੁਨ ਤੋਂ ਹੀ ਕੋਪਰੇਟਿਵ ਲਵਾਉਣਾ, ਇਹ ਸੌਖੀ ਸੁਰੱਖਿਅਤ ਕੋਪਰੇਟਿਵ ਦਾ ਸਮਾਨ ਹੈ।